ਮੈਂ ਇੱਕ ਕਵਿਤਾ ਵੀ ਲਿਖਿਆ ਜੀ ਗੁਰਦਾਸ ਮਾਨ ਸਾਹਿਬ ਨੂੰ ਅਤੇ ਮੱਖਣ ਬਰਾੜ ਸਾਹਿਬ ਨੂੰ ਅਹਿਸਾਸ ਕਰਨ ਲਈ। ਸਭ ਤੋਂ ਵੱਧ ਗੁਨਾਹਗਾਰ ਮੱਖਣ ਬਰਾੜ ਹੈ। ਕਿਉਂ? ਮੱਖਣ ਬਰਾੜ ਸਾਹਿਬ ਨੇ ਕੈਨੇਡਾ ਵਿੱਚ ਲਿਖ ਕੇ ਬੈਠ ਕੇ ਇਹ ਕਵਿਤਾ ਲਿਖਿਆ ਹੈ, ਇਹ ਗਾਣਾ ਲਿਖਿਆ ਜੀ, ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ ਹੋਵੇ। 15 ਸਾਲ ਤੋਂ ਬਾਅਦ ਵੀ ਉਹਨਾਂ ਦਿਮਾਗ ਵਿੱਚ ਇਹ ਪੈਦਾ ਨਹੀਂ ਹੋਈ ਘਰ ਦੀ ਸ਼ਰਾਬ ਨਾਨਾ ਹੋਵੇ, ਨਸ਼ਾ ਮੁਕਤ ਪੰਜਾਬ ਹੋਵੇ। ਇਹੋ ਜਿਹਾ ਗਾਣਾ ਕਿਉਂ ਨਹੀਂ ਲਿਖਿਆ ਮੱਖਣ ਬਰਾੜ ਸਾਹਿਬ ਨੇ? ਕਿਉਂ ਨਹੀਂ ਗਿਆ ਗੁਰਦਾਸ ਮਾਨ ਸਾਹਿਬ ਨੇ ਇਹੋ ਜਿਹਾ ਗਾਣਾ? ਹੁਣ ਤੱਕ ਉਹਨਾਂ ਦੇ ਗਾਣੇ 'ਤੇ ਪ੍ਰਭਾਵ ਬਹੁਤ ਕੁਛ ਹੋਇਆ। ਉਸ ਗਾਣੇ ਦੇ ਵਿੱਚ ਬਹੁਤ ਗਲਤੀਆਂ ਹੈਗੇ ਨੇ, ਪਰ ਮੈਂ ਸਿਰਫ ਘਰ ਦੀ ਸ਼ਰਾਬ ਹੋਏ ਗਾਣੇ ਦੇ ਸ਼ਬਦ ਨੂੰ ਲੈ ਕੇ ਲੜ ਰਿਹਾ। ਉਹਨਾਂ ਨੂੰ ਮਾਫ਼ੀ ਮੰਗਣਾ ਚਾਹੀਦਾ। ਇਸ ਲਈ ਮੈਂ ਇੱਕ ਕਵਿਤਾ ਵੀ ਲਿਖਿਆ ਹੈ ਜੀ, ਮੈਂ ਜ਼ਰੂਰ ਸੁਣਾਵਾਂਗਾ ਗੁਰਦਾਸ ਮਾਨ ਸਾਹਿਬ ਲਈ ਅਤੇ ਮੱਖਣ ਬਰਾੜ ਸਾਹਿਬ ਨੂੰ ਵੀ ਲਾਗੂ ਹੁੰਦਾ ਹੈ। ਮੰਚ 'ਤੇ ਤੁਸੀਂ ਵੀ ਚੜ੍ਹਦੇ ਹੋ, ਮੰਚ 'ਤੇ ਗਾਉਣ ਲਏ ਪੈਸੇ ਤੁਸੀਂ ਵੀ ਲੈਂਦੇ ਹੋ, ਪਰ ਕਿੰਨੇ ਪੈਸੇ ਤੁਸੀਂ ਕਮਾਇਆ, ਕਿੰਨੇ ਪੈਸੇ ਮਾਂ ਬੋਲੀ ਨੂੰ ਚੜਾਇਆ, ਬੋਲ ਫਕੀਰਾ ਲਾਈ ਅੱਲਾ। ਜਦ ਤੁਹਾਡਾ ਗਾਣਾ ਵੱਜਦਾ ਏ ਪੰਜਾਬੀ ਮਾਂ ਬੋਲੀ ਰੋਂਦੀ ਏ, ਮੇਰੀ ਮਾਂ ਬੋਲੀ ਦੀ ਕੁਰਲਾਹਟ ਨੂੰ ਹੁਣ ਤੱਕ ਨਾ ਸੁਣਨ ਵਾਲਾ ਤੁਸੀਂ ਕਿਹੜੇ ਫਨਕਾਰ, ਬੋਲ ਫਕੀਰਾ ਲਾਈ ਅੱਲਾ। ਘਰ ਦੀ ਸ਼ਰਾਬ ਹੋਵੇ ਗਾ ਕੇ ਨਚਾਇਆ ਤੁਸੀਂ ਲੋਕਾਂ ਨੂੰ, ਪਤਾ ਨਹੀਂ ਕਿੰਨੇ ਕੁ ਤੁਸੀਂ ਭੇਜ ਦਿੱਤਾ ਸ਼ਰਾਬੀ ਦੁਨੀਆ ਨੂੰ। ਸ਼ਬਦ ਗੁਰੂ ਮੰਨਣ ਵਾਲੇ ਪੁੱਛਦੇ ਹੈ ਤੇਰੇ ਤੋਂ, ਕਿਸ ਕੰਠ ਤੋਂ ਗਾਇਆ ਇਸ ਗਾਣੇ ਨੂੰ, ਬੋਲ ਫਕੀਰਾ ਲਾਈ ਅੱਲਾ। ਤੈਨੂੰ ਦੇਖ ਕੇ ਗਾਉਂਦੇ ਹੋਣਗੇ ਰੱਜ ਰੱਜ ਕੇ ਹੋਰ ਕੋਈ ਕਲਾਕਾਰ, ਹੋਰ ਨਾ ਪਿਲਾਓ ਮੁੰਡਾ ਹੋ ਗਏ ਸ਼ਰਾਬੀ, ਗਾਉਂਦੇ ਹੋਣਗੇ ਫਨਕਾਰ। ਗਾਣੇ ਵਿੱਚ ਕਈ ਤਾਂ ਔਰਤ ਨੂੰ ਚਾਕਲੇਟ ਬਣਾ ਦਿੰਦੇ ਨੇ, ਕਈ ਤਾਂ ਗੁੱਡ ਮਾਰਨਿੰਗ ਕਹਿ ਕੇ ਉਠਾਉਂਦੇ ਨੇ, ਮੈਂ ਕਿਵੇਂ ਉੱਡ ਜਾਵਾਂ, ਬੋਲ ਫਕੀਰ ਅੱਲਾ ਹੀ ਅੱਲਾ। ਜੇ ਤੁਸੀਂ ਨਾਮ ਰੋਕੋਗੇ ਇਹੋ ਜਿਹਾ ਗਾਣੇ ਨੂੰ, ਮੇਰੇ ਪੰਜਾਬੀ ਮਾਂ ਬੋਲੀ ਕੁੱਟ ਕੁੱਟ ਕੇ ਰੋਏਗੀ, ਰੋਣ ਵਾਲੀ ਮੇਰੀ ਮਾਂ ਬੋਲੀ ਤੋਂ ਕਿਵੇਂ ਤੋਂ ਕਦੋਂ ਮਾਫ਼ੀ ਮੰਗੋਗੇ, ਬੋਲ ਫਕੀਰ ਅੱਲਾ ਹੀ ਅੱਲਾ।